ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਪੰਜਾਬੀ ਮੀਨੀਆ ਤੇ ਆਪਣੇ ਫੋਨ ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਬੈਲ ਆਈਕਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਮੇਨੀਆ ਤੇ ਤੁਹਾਡੀ ਮੁਲਾਕਾਤ ਕਰਨ ਲੱਗਿਆ ਅੰਮ੍ਰਿਤ ਮਾਨ ਭਾਜੀ ਨਾਲ। ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ? ਠੀਕ ਹੈ। ਪੰਜਾਬੀ ਮੇਲੇ ਦਾ ਤੁਹਾਡਾ ਬਹੁਤ ਬਹੁਤ ਸਵਾਗਤ। ਪੰਜਾਬੀ ਮੀਨੀਆਂ ਦੀ ਸਾਰੀ ਟੀਮ ਦਾ ਜੀ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਭਾਜੀ, ਆਟੇ ਦੀ ਚਿੜੀ ਮੂਵੀ ਆ ਰਹੀ, ਪਹਿਲੇ ਉਸ ਮੂਵੀ 'ਚ ਆਪਦੇ ਕਰੈਕਟਰ ਬਾਰੇ ਦੱਸੋ। ਆਟੇ ਦੀ ਚਿੜੀ ਮੈਂ ਪਹਿਲਾਂ ਵੀ ਹੁਣ ਪ੍ਰੈਸ ਕਾਨਫਰੰਸ ਦੇ ਵਿੱਚ ਦੱਸ ਕੇ ਹਟਿਆ ਕਿ ਮੈਨੂੰ ਜਿੱਦਾਂ ਦੇ ਮੇਰੇ ਗਾਣੇ ਆਏ ਨੇ, ਜਿੱਦਾਂ ਦੇ ਮੇਰੇ ਰੋਲ ਹੋਏ ਨੇ, ਬਿਲਕੁਲ ਹਟ ਗਿਆ ਔਨ ਸਕਰੀਨ ਇਮੇਜ ਦੇ, ਬਿਲਕੁਲ ਉਲਟ ਹੈ ਜੀ। ਆਟੇ ਦੀ ਚਿੜੀ ਇੱਕ ਸਿੰਬਲ ਆਫ ਲਵ, ਇੱਕ ਸਿੰਬਲ ਆਫ ਮਦਰਹੁੱਡ ਹੁੰਦਾ ਆਪਦੇ ਬੱਚੇ ਲਈ, ਬੜਾ ਆਪਣੇ ਸੈਂਟੀਮੈਂਟਸ ਜੁੜੇ ਇਸ ਚੀਜ਼ ਨਾਲ, ਆਟੇ ਦੀ ਚਿੜੀ ਨਾਲ। ਮੈਨੂੰ ਲੱਗਦਾ ਕਿ ਆਪਾਂ ਬਚਪਨ ਦੇ ਵਿੱਚ ਸਾਰੇ ਕਿਤੇ ਨਾ ਕਿਤੇ ਖੇਡੇ ਹੋਵਾਂਗੇ। ਸੋ ਉਸ ਚੀਜ਼ ਨੂੰ ਲੈ ਕੇ ਇੱਕ ਮੂਵੀ, ਸੈਂਟੀਮੈਂਟਸ ਨੂੰ ਕੰਪਲੀਟ ਫੈਮਿਲੀ ਮੂਵੀ ਬਣਾਈ ਗਈ ਹੈ ਵਿਦ ਅ ਸਵੀਟ ਮੈਸੇਜ ਵਿਦ ਅ ਕਾਮੇਡੀ ਐਸ ਵੈਲ। ਠੀਕ ਹੈ ਭਾਜੀ, ਆਟੇ ਦੀ ਚਿੜੀ ਟਾਈਟਲ ਨੇਮ, ਇਹ ਤੁਸੀਂ ਆਪਦੇ ਆਪ ਨਾਲ ਕਿੱਦਾਂ ਰਿਲੇਟ ਕਰਦੇ ਹੋ? ਆਟੇ ਦੀ ਚਿੜੀ ਮੈਨੂੰ ਆਪਣੇ ਆਪ ਰਿਲੇਟ ਕਰਨ ਦੀ ਬਜਾਏ ਮੈਂ ਪਹਿਲਾਂ ਇਹੀ ਕੁਐਸਚਨ ਤੁਹਾਨੂੰ ਪੁੱਛਦਾ ਕਿ ਆਟੇ ਦੀ ਚਿੜੀ ਇੱਕ ਇੱਦਾਂ ਦੀ ਚੀਜ਼ ਹੈ, ਆਪਾਂ ਹਰੇਕ ਬੰਦੇ ਨੇ ਬਚਪਨ ਦੇ ਵਿੱਚ ਮਦਰ ਤੋਂ ਆਟੇ ਦੀ ਚਿੜੀ ਲਈ ਹੁੰਦੀ ਹੈ। ਸੋ ਆਟੇ ਦੀ ਚਿੜੀ ਦਾ ਮੈਂ ਆਪਣੇ ਆਪ ਨੂੰ ਨਹੀਂ ਰਿਲੇਟ ਕਰਦਾ, ਮੈਨੂੰ ਲੱਗਦਾ ਸਾਰੇ ਰਿਲੇਟ ਕਰਨਗੇ ਜਦੋਂ ਮੂਵੀ ਦੇਖਣਗੇ। ਮੂਵੀ ਦੇ ਵਿੱਚ ਦਿਖਾਇਆ ਹੀ ਇਹ ਗਿਆ ਕਿ ਆਟੇ ਦੀ ਚਿੜੀ ਦਾ ਬੇਸਿਕ ਕੀ ਸੈਂਟੀਮੈਂਟਸ ਨੇ, ਜਦੋਂ ਆਪਾਂ ਵੱਡੇ ਹੁੰਦੇ ਹਾਂ, ਬਚਪਨ ਤੋਂ ਲੈ ਕੇ ਵੱਡੇ ਹੁੰਦੇ ਤੱਕ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਪਿੱਛੇ ਛੱਡਦੇ ਹੋਣੇ ਆ। ਕੋਈ ਲਾਈਫ ਬਹੁਤ ਫਾਸਟ ਹੈ, ਬੰਦਾ ਪੈਸੇ ਕਮਾਉਣ ਦੀ ਹੋੜ 'ਚ ਲੱਗਿਆ ਹੋਇਆ, ਦੌੜ 'ਚ ਲੱਗਿਆ ਹੋਇਆ, ਮਿਹਨਤ ਕਰ ਰਿਹਾ ਬੰਦਾ, ਪਰਿਵਾਰ ਨਾਲ ਅਤੇ ਪੰਜਾਬ ਨਾਲ, ਸੋਸਾਇਟੀ ਨਾਲ ਕੀ ਕੀ ਚੀਜ਼ਾਂ ਉਹ ਪਿੱਛੇ ਛੱਡਦਾ ਜਾਂਦਾ, ਉਹਦਾ ਨਾਮ ਆਟੇ ਦੀ ਚਿੜੀ ਹੈ। ਠੀਕ ਹੈ ਭਾਜੀ। ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਲੌਂਗ ਲਾਚੀ ਮੂਵੀ ਲੋਕ ਬਹੁਤ ਪਿਆਰ ਕਰ ਰਹੇ ਨੇ। ਥੈਂਕ ਯੂ ਸੋ ਮਚ ਜੀ, ਥੈਂਕ ਯੂ ਸੋ ਮਚ ਜੀ, ਚੰਨਾ ਮੇਰੇ ਪ੍ਰੋਡਕਸ਼ਨ ਹਾਊਸ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਭਾਜੀ, ਹੁਣ ਇਹ ਜਿਹੜੀ ਮੂਵੀ ਆ ਰਹੀ ਹੈ, ਇਹਦੇ ਤੁਸੀਂ ਲੀਡ ਰੋਲ ਵਿੱਚ ਡੈਬਿਊ ਕਰ ਰਹੇ ਹੋ, ਹੁਣ ਤੁਸੀਂ ਮੇਨ ਲੀਡ ਰੋਲ ਜਾ ਰਹੇ ਹੋ, ਕੀ ਡਿਫਰੈਂਸ ਕੀ ਲੱਗ ਰਿਹਾ ਤੁਹਾਨੂੰ? ਡਿਫਰੈਂਸ ਓਬਵੀਅਸ ਜੀ, ਜਦੋਂ ਆਪਾਂ ਪਹਿਲੇ ਮੈਂ ਕੀਤੀ, ਕਿਉਂਕਿ ਮੇਰਾ ਇਹ ਪਹਿਲਾਂ ਵੀ ਮੇਰਾ ਖੁਦ ਦਾ ਡਿਸੀਜਨ ਸੀਗਾ ਕਿ ਮੈਂ ਸਡਨਲੀ ਲੀਡ ਰੋਲ ਦੇ ਵਿੱਚ ਨਹੀਂ ਆਊਂਗਾ, ਥੋੜ੍ਹਾ ਜਿਹਾ ਸਮਝ ਲਿਆ ਜਾਵੇ ਕੈਮਰਾ ਨੂੰ, ਸਮਝ ਲਿਆ ਜਾਵੇ ਥੋੜ੍ਹਾ ਜਿਹਾ ਬਾਡੀ ਲੈਂਗੁਏਜ ਨੂੰ, ਸਮਝ ਲਿਆ ਜਾਵੇ ਡਾਇਲੌਗ ਡਿਲੀਵਰੀ ਨੂੰ, ਸਮਝ ਲਿਆ ਜਾਵੇ ਕਿ ਹੁੰਦੇ ਕੀ ਨੇ, ਫਿਰ ਮੈਂ ਲੀਡ 'ਤੇ ਆਵਾਂ। ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਮੇਰੇ ਕਰਕੇ ਸਿਰਫ ਕਿ ਅੰਮ੍ਰਿਤ ਮਾਨ ਦੇ ਨਾਮ ਨੂੰ ਉਹ ਮੈਨੂੰ ਸਟਾਰਕਾਸਟ ਦੇ ਵਿੱਚ ਲੈਣ ਅਤੇ ਮੇਰੇ ਕਰਕੇ ਫਿਲਮ ਨੂੰ ਨੁਕਸਾਨ ਹੋਵੇ। ਅੱਜ ਥੋੜ੍ਹਾ ਬਹੁਤਾ ਬਾਬੇ ਦੀ ਕਿਰਪਾ ਨਾਲ ਪਤਾ, ਸਿੱਖ ਰਹੇ ਹਾਂ ਹੌਲੀ ਹੌਲੀ। ਫਰਕ ਇਹ ਹੈ ਕਿ ਛੋਟਾ ਰੋਲ ਜਦੋਂ ਕਰਦੇ ਹਾਂ ਤੁਹਾਨੂੰ ਪਤਾ ਹੁੰਦਾ ਕਿ ਮੇਰਾ 4-5-8 ਦਿਨ 10 ਦਿਨ 15 ਦਿਨ ਦਾ ਕੰਮ ਹੈ, ਇੱਥੇ ਤੁਹਾਨੂੰ ਪਤਾ ਹੁੰਦਾ 40 ਚੋਂ 38 ਦਿਨ ਤੁਹਾਡਾ ਕੰਮ ਹੈ, 38 ਦਿਨ ਤੁਹਾਡੇ 'ਤੇ ਫੋਕਸ ਰਹਿਣਾ ਜਿਹੜੇ ਮੇਨ ਸਟਾਰਕਾਸਟ ਹੈ। ਚੈਲੇਂਜ ਹੁੰਦਾ ਤੁਸੀਂ ਆਪਣੀ ਐਨਰਜੀ ਨੂੰ ਜੇ ਇੱਕ ਵਾਰੀ ਇੱਥੇ ਸੈੱਟ ਕਰਤਾ ਤਾਂ 38 ਦੇ 38 ਦਿਨ ਇੱਥੇ ਨਹੀਂ ਲੈ ਕੇ ਆ ਸਕਦੇ। ਸੋ ਚੈਲੇਂਜ ਹੈਗਾ ਜੀ, ਗੁਰੂ ਮਹਾਰਾਜ ਦਾ ਥਾਪੜਾ ਰਿਹਾ ਤਾਂ ਇਹ ਵੀ ਵਧੀਆ ਹੋ ਜਾਣਾ। ਠੀਕ ਹੈ ਭਾਜੀ, ਗੋਨਿਆਣੇ ਵਾਲਾ ਪਹਿਲੇ ਲਿਖਦਾ ਸੀ, ਗਾਉਂਦਾ ਹੈ ਹੁਣ, ਅਤੇ ਨਾਲ ਹੁਣ ਮੂਵੀਜ਼ 'ਚ ਵੀ ਆ ਗਿਆ, ਕਿੰਨਾ ਕੁ ਔਖਾ ਲੱਗਦਾ ਕੋਆਰਡੀਨੇਟ ਕਰਨਾ? ਮੈਨੂੰ ਤਾਂ ਜੀ ਬਹੁਤ, ਮੈਂ ਤਾਂ ਹੁਣ ਜਦੋਂ ਕਿਤੇ ਗੱਲਾਂ ਕਰਦੇ ਹੁੰਦੇ ਹਾਂ ਕਈ ਵਾਰੀ ਆਪਦੇ ਚੁੰਡੀ ਵੱਢ ਕੇ ਦੇਖੀ ਦੀ ਵੀ ਜੋ ਹੋ ਰਿਹਾ ਸੱਚ ਆ, ਕਿਉਂਕਿ ਸੋਚਿਆ ਨਹੀਂ ਸੀਗਾ ਜੀ ਐਜ਼ ਅ ਸਿੰਗਰ ਵੀ ਇੱਦਾਂ ਤਾਲੀਮ ਨਹੀਂ ਹੈਗੀ ਅਫੀਸ਼ੀਅਲ, ਮੈਂ ਕੈਮਰੇ ਮੂਹਰੇ ਮੈਨੂੰ ਇਸ ਚੀਜ਼ ਮੰਨਣ 'ਚ ਕੋਈ ਸੰਗ ਨਹੀਂ, ਪਰ ਗੁਰੂ ਮਹਾਰਾਜ ਨੇ ਕੀਤੀ ਆ ਜੀ, ਮੇਰ ਰੱਬ ਹੀ ਲੈ ਕੇ ਆਇਆ, ਰੱਬ ਨੇ ਫਿਲਮਾਂ ਕਰਵਾਤੀਆਂ, ਰੱਬ ਨੇ ਗਾਣੇ ਕਰਵਾਤੇ। ਸੋ ਬਾਬਾ ਜੀ ਦਾ ਬੜਾ ਮਿਹਰ ਹੈ ਜੀ ਕਿ ਗਾਣੇ ਆਈ ਜਾਂਦੇ ਆ, ਤੁਸੀਂ ਸਾਰੇ ਪਸੰਦ ਕਰੀ ਜਾਂਦੇ ਆ। ਠੀਕ ਹੈ ਭਾਜੀ। ਭਾਜੀ, ਨੀਰੂ ਬਾਜਵਾ ਮੈਮ ਨਾਲ ਤੁਸੀਂ ਉਹਨੇ ਲੌਂਗ ਲਾਚੀ 'ਚ ਵੀ ਕੰਮ ਕੀਤਾ, ਉਹਨਾਂ ਨਾਲ ਕਿੱਦਾਂ ਦੀ ਕੋਆਰਡੀਨੇਸ਼ਨ ਰਹੀ ਤੁਹਾਡੀ? ਬਹੁਤ ਅੱਛੇ ਜੀ, ਇੱਕ ਜਿੱਦਾਂ ਇੱਕ ਸੀਨੀਅਰ ਆਰਟਿਸਟ ਦੇ ਇੱਕ ਨਵੇਂ ਆਰਟਿਸਟ ਪ੍ਰਤੀ ਫਰਜ਼ ਹੁੰਦੇ ਆ, ਪੂਰਾ ਨਿਭਾਉਂਦੇ ਨੇ, ਕਿਉਂਕਿ ਮੈਂ ਜਦੋਂ ਆਇਆ ਸੀ ਉਹਨਾਂ ਨਾਲ ਇੱਕ ਥੋੜ੍ਹਾ ਜਿਹਾ ਕੈਮਿਸਟਰੀ ਵਾਲਾ ਸੌਂਗ ਸੀ ਲੋਗੋ ਮੁੱਛ ਦੇ, ਮੈਂ ਥੋੜ੍ਹਾ ਨਰਵਸ ਸੀਗਾ ਬਿਕੋਜ਼ ਮੇਰੇ ਇੱਦਾਂ ਦੇ ਗਾਣੇ ਬਹੁਤ ਘੱਟ ਆਏ ਆ, ਹੁਣ ਆ ਰਹੇ ਨੇ, ਪਰ ਮੈਂ ਬੜਾ ਨਰਵਸ ਸੀਗਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਪਿਛਲੇ 4 ਸਾਲ 'ਚ ਇੱਦਾਂ ਦਾ ਕੋਈ ਸੀਨ ਕੀਤਾ ਨਹੀਂਗਾ, ਫਿਰ ਉਹਨਾਂ ਨੇ ਮੈਨੂੰ ਕੰਫਰਟੇਬਲ ਕੀਤਾ, ਕਹਿੰਦੇ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਆਪਣਾ ਨੈਚੁਰਲ ਰਹੋ, ਆਪੇ ਠੀਕ ਹੋ ਜਾਣਾ। ਆਪਣੇ ਕੰਮ ਨੂੰ ਲੈ ਕੇ ਬੜੇ ਲੋਇਲ ਨੇ ਜੀ, ਪ੍ਰੋਫੈਸ਼ਨਲ ਨੇ, ਸਪੋਰਟ ਕਰਦੇ ਨੇ, ਲੈਜੈਂਡ ਨੇ। ਸੋ ਆਮ ਲੱਕੀ ਇਨਫ ਕਿ ਉਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ। ਦੋ ਲਾਈਨਾਂ ਇਸੀ ਗਾਣੇ ਦੀ, ਇਹਦੀ ਲੋਗੋ ਮੁੱਛ ਦੇ, ਲੋਗੋ ਬਣਦੇ ਆ ਸਦਾ ਹੀ ਬ੍ਰੈਂਡ ਦੇ, ਬਸ ਛੇੜਨਾ ਰਕਾਨੇ ਹੁਣ ਰਹਿਣ ਦੇ, ਮੈਂ ਨਹੀਂ ਆਖਦਾ ਰਕਾਨੇ ਲੋਕੀ ਆਖਦੇ, ਪੂਰਾ ਚਰਚਾ ਚ ਫੇਰੇ ਮਿੱਤਰਾਂ ਦੀ ਠੁੱਕਦਾ, ਇੰਨੇ ਵੀ ਨਹੀਂ ਨੋਟ ਹੋਣੇ ਬੱਲੀਏ, ਕੱਲਾ ਵਾਲ ਵੀ ਖਰੀਦ ਲੈ ਜੱਟਾਂ ਦੀ ਮੁੱਛ ਦਾ। ਕੀ ਬਾਤ ਹੈ ਭਾਜੀ। ਭਾਜੀ, ਮੂਵੀ ਕਿੱਥੇ ਕਿੱਥੇ ਸ਼ੂਟ ਹੋਣ ਵਾਲੀ ਤੁਹਾਨੂੰ ਦੱਸੋ? ਇਹ ਮੂਵੀ ਜਿਹੜੀ ਅੱਧੀ ਮੂਵੀ ਹੈ ਜੀ, ਹਾਫ ਆਫ ਇਟਸ ਪੋਰਸ਼ਨ ਇੱਥੇ ਚੰਡੀਗੜ੍ਹ ਦੇ ਲਾਗਲੇ ਪਿੰਡਾਂ ਦੇ ਵਿੱਚ 40 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਸ਼ੂਟ ਹੋਣ ਵਾਲਾ, ਅੱਧਾ ਵੈਨਕੂਵਰ ਦੇ ਨੇੜੇ ਤੇੜੇ ਹਿੱਸਿਆਂ ਦੇ ਵਿੱਚ ਕੈਨੇਡਾ ਦੇ ਵਿੱਚ ਸ਼ੂਟ ਹੋਣਾ। ਠੀਕ ਹੈ ਭਾਜੀ। ਭਾਜੀ, ਇਸੇ ਸਾਲ ਵਿੱਚ ਆਉਣ ਵਾਲੇ ਟਾਈਮ 'ਚ ਅੰਮ੍ਰਿਤ ਮਾਨ ਨੂੰ ਹੋਰ ਕਿਹੜੇ ਕਿਹੜੇ ਪ੍ਰੋਜੈਕਟਾਂ 'ਚ ਵੇਖਿਆ ਜਾਊਗਾ? ਇਸ ਵਾਰੀ 2018 ਮੈਨੂੰ ਲੱਗਦਾ ਮੇਰੇ ਲਈ ਐਕਸਪੈਰੀਮੈਂਟਲ ਈਅਰ ਹੋਊਗਾ। ਜਿੰਨੇ ਵੀ ਗਾਣੇ ਕਰ ਰਹੇ ਹਾਂ, ਟ੍ਰੈਂਡਿੰਗ ਨਖਰਾ ਜਾਂ ਕੋਈ ਵੀ ਗੀਤ ਅੱਗੇ ਕਰ ਰਹੇ ਹਾਂ, ਥੋੜ੍ਹੇ ਇਮੇਜ ਤੋਂ ਹਟ ਗਿਆ, ਬਿਕੋਜ਼ ਮੈਂ ਚਾਹੁੰਦਾ ਕਿ ਹਰ ਤਰੀਕੇ ਦੇ ਗਾਣੇ ਗਾਏ ਜਾਣ, ਤਾਂ ਕਿ
ਜਿਹੜੇ ਬਜ਼ੁਰਗ ਨੇ ਜਾਂ ਸਿਆਣੇ ਉਹਨਾਂ ਨੂੰ ਲੱਗੇ ਹਾਂ ਯਾਰ ਕੋਈ ਸਿਆਣੀ ਗੱਲ ਵੀ ਕਰਦਾ ਵੀ ਇਕੱਲਾ ਨੱਚਣ ਟੱਪਣ ਵਾਲਾ ਜਾਂ ਕੋਈ ਇਕੱਲਾ ਕਮਰਸ਼ੀਅਲ ਨੀਗਾ, ਹਰੇਕ ਚੀਜ਼ ਨਾਲੋਂ ਆ ਸਰਦਾਰ ਇਸ ਸਾਲ ਰਿਲੀਜ਼ ਹੋਣ ਲੱਗਿਆ ਜੀ, ਟ੍ਰੈਂਡਿੰਗ ਨਖਰਾ, ਦੋਨੇ ਗਾਣੇ ਬਿਲਕੁਲ ਹਟ ਗਏ ਜੀ ਮੇਰੀ ਇਮੇਜ ਤੋਂ, ਮੇਰੀ ਲੇਖਣੀ ਤੋਂ। 2018 ਕੰਪਲੀਟ ਐਕਸਪੈਰੀਮੈਂਟ ਲੈ ਕੇ ਆ ਰਹੇ ਜੀ। ਜਾਣ ਤੋਂ ਪਹਿਲਾਂ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਕੀ ਮੈਸੇਜ ਦੇਣਾ ਚਾਹੁੰਦੇ? ਮੈਸੇਜ ਇਹ ਹੈ ਕਿ ਬਹੁਤ ਛੋਟੇ ਹਾਂ ਜੀ ਅਸੀਂ ਤੁਹਾਡੇ ਸਾਰਿਆਂ ਤੋਂ, ਤੁਸੀਂ ਸਾਨੂੰ ਇੱਥੇ ਲੈ ਕੇ ਆਏ ਹੋ, ਮੈਸੇਜ ਦੇਣ ਜੋਗਾ ਨਹੀਂ ਹੋਇਆ, ਬਸ ਇੱਕ ਰਿਕੁਐਸਟ ਹੁੰਦੀ ਹੈ ਕਿ ਆਰਟਿਸਟ ਨੂੰ ਜੋ ਵੀ ਉਹਦੇ ਗਾਣੇ ਆਉਂਦੇ ਆ, ਇੱਕ ਆਰਟਿਸਟ ਐਂਟਰਟੇਨਰ ਔਨ ਸਕਰੀਨ ਬਹੁਤ ਤਰੀਕੇ ਦੇ ਇਮੇਜ ਅਤੇ ਰੋਲ ਨਿਭਾਉਂਦਾ, ਇਹਦਾ ਮਤਲਬ ਇਹ ਨਹੀਂ ਗਾ ਕਿ ਉਹ ਰੀਅਲ ਲਾਈਫ ਦੇ ਵਿੱਚ ਵੀ ਇੱਦਾਂ ਨਹੀਂ ਹੁੰਦਾ। ਐਂਟਰਟੇਨਮੈਂਟ ਨੂੰ ਅਤੇ ਹਕੀਕਤ ਨੂੰ ਦੋਨਾਂ ਚੀਜ਼ਾਂ ਨੂੰ ਅੱਡ ਅੱਡ ਰੱਖ ਕੇ ਸੁਣਿਆ ਜਾਵੇ, ਬਸ ਇਹੀ ਛੋਟੀ ਜਿਹੀ ਅਰਦਾਸ ਆ ਜੀ ਮੇਰੇ ਵੱਲੋਂ। ਭਾਅ ਜੀ ਧੰਨਵਾਦ ਤੁਹਾਨੂੰ, ਆਲ ਦਾ ਬੈਸਟ ਇਸ ਪ੍ਰੋਜੈਕਟ ਲਈ ਵੀ ਤੁਹਾਨੂੰ ਪ੍ਰੋਜੈਕਟ ਲਈ।